ਹਾਂਜੀ ਕਿੱਦਾਂ ਮਿੱਤਰੋ ਤੁਹਾਡਾ ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਖੇਡਣੀ ਆ ਫਾਰਮਿੰਗ ਸਿਮੂਲੇਟਰ। ਜਿਵੇਂ ਕਿ ਮੈਂ ਤੁਹਾਨੂੰ ਪਿਛਲੀ ਵੀਡੀਓ ਦੱਸਿਆ ਸੀ ਕਿ ਇਸ ਚੈਨਲ ਤੇ ਗੇਮਿੰਗ ਵੀਡੀਓ ਆਉਣਗੀਆਂ, ਸੋ ਆਉਣਗੀਆਂ, ਠੀਕ ਹੈ ਜੀ। ਤੇ ਦੂਜਾ ਜਿਹੜਾ ਪੁਰਾਣਾ ਆਪਣਾ ਗੇਮਿੰਗ ਚੈਨਲ ਸੀ ਉਸ ਤੇ ਲਾਈਵ, ਸੋ ਇਹ ਆਪਾਂ ਸ਼ੁਰੂ ਵੀ ਗੇਮਿੰਗ ਤੋਂ ਕੀਤਾ ਸੀ, ਦੁਬਾਰਾ ਫਿਰ ਗੇਮਿੰਗ ਤੇ ਆ ਗਏ ਆ। ਤੇ ਅੱਜ ਮਤਲਬ ਵੀਡੀਓ ਦੇ ਵਿੱਚ ਬਹੁਤ ਜ਼ਿਆਦਾ ਸਵਾਦ ਆਊਗਾ ਅੱਜ ਵਾਲੀ ਵੀਡੀਓ 'ਚ ਨਾ ਬਈ। ਇਹ ਪਾਰਟ 2 ਹੈ, ਇਹਦਾ ਪਾਰਟ 1 ਆਪਣੇ ਦੂਜੇ ਚੈਨਲ ਤੇ ਪਿਆ ਵਾ। ਆਪਾਂ ਕੀ ਕੀਤਾ ਸੀ ਬਈ, ਇੱਧਰ ਖੱਡਾ ਵਾ, ਠੀਕ ਹੈ, ਤੇ ਇੱਥੋਂ ਟਰਾਲੀ ਭਰ ਕੇ ਆਪਾਂ ਟਰਾਲੀ ਭਰ ਲੈਣੀ ਆ। ਦੇਖੋ ਗਾਰੇ ਨਾਲ ਫੁੱਲ ਭਰੀ ਵੀ ਹੈ, ਤੇ ਇਹਨੂੰ ਇੱਧਰ ਤਾਂ ਚੜ੍ਹਾਈ ਤੇ ਚੜ੍ਹਾਉਣਾ। ਦੇਖਦੇ ਆ ਕਿਹੜਾ ਟਰੈਕਟਰ ਵੱਧ ਤੋਂ ਵੱਧ ਸਪੀਡ ਦੇ ਵਿੱਚ ਲੈ ਕੇ ਜਾਂਦਾ। ਜੇ ਆਪਣੇ ਕੋਲ ਟਰੈਕਟਰ ਹੈਗੇ ਆ 855, ਆਹ ਖੜਾ ਇੱਕ, ਤੇ ਉਦੋਂ ਬਾਅਦ ਇਹਦੀ ਵਾਰੀ ਨੀਗੀ ਹਜੇ। ਵੈਸੇ ਟਰਾਲੀ ਇਹ ਮਤਲਬ ਟੈਸਟਿੰਗ ਕੀਤੀ ਸੀ। ਫਿਰ ਆਹ ਦੇਖੋ ਮਿੱਤਰੋ, ਹੋਲੈਂਡ ਖੜਾ ਇੱਕ ਪੂਰਾ ਮੋਡੀਫਾਈ ਵੇਟ ਬੂਟ ਵਾਲਾ ਨਾਟ ਗਿਆ ਨਾ। ਇੱਧਰ ਜੌਂਡੀਅਰ ਬਈ, ਇਹਦੇ ਵੀ ਇੰਜਣ ਜਿਹਾ ਵੱਖਰਾ ਹੀ ਲਾਇਆ ਪਿਆ, ਇਹਦੀ ਵੀ ਜ਼ੋਰ ਵੇਖਾਂਗੇ ਮਤਲਬ ਕਿੰਨਾ ਕੁ ਮਾਰਦਾ, ਠੀਕ ਹੈ, ਪਾਵਰ ਪੂਰ ਵੇਖਾਂਗੇ ਇਹਦੀ। ਤੇ ਇੱਧਰ ਵੀ ਟਰਬੋ ਟਰਬੋ ਲਾਈ ਪਈ ਹੋਲੈਂਡ ਤੇ, ਫਿਰ ਇੱਕ 35 ਗਿਆ ਯਾਰ, ਵਿਚਾਰਾ ਬੱਚਾ ਜਿਹਾ, ਪਰ ਦੇਖਦੇ ਆ ਕੀ ਬਣਦਾ, ਠੀਕ ਹੈ। ਉਦੋਂ ਬਾਅਦ ਅਰਚਣ ਫਾਰਮ ਮੈਸੀ 56 ਵੀ ਜੌਂਡੀਅਰ ਸੋਨਾ ਲਿਖਾ, ਮਤਲਬ ਸਾਰੇ ਜਿੰਨੇ ਟਰੈਕਟਰ ਹੋ ਸਕਦੇ ਆ ਸਾਰੇ। ਲਓ ਵੀ ਮਿੱਤਰੋ, ਛੱਡਣ ਲੱਗਿਆ ਇਹਨੂੰ ਕਰੜਾ ਜਿਹਾ ਕਰਕੇ ਚੱਕ, ਪਹਿਲੇ ਜਿਹਾ ਤੁਰਿਆ, ਦੂਜਾ ਮਾਰ ਇਹਦਾ ਗੇਅਰ ਬਈ, ਪਤਾ ਨਹੀਂ ਕਿਉਂ ਦਬੀ ਜੇ ਜਾਂਦਾ, ਪਰ ਛਾਲ ਜੀ ਮਾਰ ਕੇ ਨਹੀਂ ਉੱਠਿਆ, ਉਹ ਸਵਾਦ ਜਿਹਾ ਨਹੀਂ ਆਇਆ ਉਹਦਾ ਬਾਲਾ। ਓਏ ਕੀ ਹੋ ਗਿਆ ਸੋਨਾ ਲਿਖਾ ਬਾਈ, ਥੋੜ੍ਹਾ ਜਿਹਾ ਪਹਿਲੀ ਟਰਾਈ ਮੇਰੀ ਵੀ ਸੀ ਬਾਈ। ਲਓ ਵੀ ਮਿੱਤਰੋ, ਐਤਕੀ ਕਟੜਾ ਕਰਕੇ ਸ਼ਰਤਾ ਕਹਿੰਦੇ ਮੇਰੇ ਵੀਰੇ, ਪਾ ਤੀਜਾ, ਚੱਲ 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 ਚੱਲ। ਜੇ ਮਿੱਤਰੋ ਆਈ ਮਰੀ ਜੇ ਗਿਆ, ਇਹ ਤਾਂ ਨਹੀਂ ਚੜ੍ਹਦਾ, ਕਿਉਂਕਿ ਇਦੂ ਪਹਿਲਾਂ ਮੈਂ ਟਰੈਕਟਰ 2-3 ਚੈੱਕ ਕਰਕੇ ਆਇਆ ਬਾਈ, ਉਹ ਤਾਂ ਭੱਜੀ ਜਾਂਦੇ ਸੀਗੇ। ਤੇ ਨਹੀਂ ਯਾਰ, ਨਹੀਂ ਆਏ, ਨਹੀਂ ਗੱਲ ਮਾਨੀ, ਤੋਰ ਸੱਜਣਾ ਤੋਰ ਬਾਈ। ਸੋਨਾ ਲਿਖਾ ਨੂੰ ਪਤਾ ਨਹੀਂ ਕੀ ਹੋ ਗਿਆ ਬਾਈ, ਪਤਾ ਨਹੀਂ ਕਿਉਂ ਲੋੜ ਜਿਹਾ ਮੰਨੀ ਜਾਂਦਾ। ਚੱਲ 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 ਝੋਟਿਆ, ਚੱਲ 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 ਬਾਈ। ਹਾਈ ਗੇਅਰ ਤਾਂ ਇਹਨੇ ਲਿਆ ਹੀ ਨਹੀਂ, ਮੀਡੀਅਮ 'ਚ ਹੀ ਜਾਂਦਾ ਪਿਆ, ਇਸ ਹਿਸਾਬ ਨਾਲ ਸਪੀਡ ਕਿਵੇਂ ਮੇਨਟੇਨ ਕਰੂਗਾ ਇਹ। ਚੱਲ ਬਾਈ ਮਾਰ ਜ਼ੋਰ ਮੜਾ ਜਾ, ਇਹ ਚੱਕ ਮੀਡੀਅਮ ਹਾਈ ਪਾਦਾ ਜਮਾ ਮਿੱਤਰੋ, ਸਿਰੇ ਵਾਲਾ ਮੀਡੀਅਮ 'ਚ, ਪਰ ਮੀਡੀਅਮ 'ਚ ਨਹੀਂ ਤੁਰਦਾ ਪਿਆ ਬਾਈ ਯਾਰ, ਕੀ ਕਰੇਗਾ ਯਾਰ, ਮੈਨੂੰ ਨਹੀਂ ਲੱਗਦਾ ਮਿੱਤਰੋ ਇਹ ਟਰੈਕਟਰ ਜਾਊਗਾ, ਪਤਾ ਨਹੀਂ ਕੀ ਚੱਕਰ ਹੈ ਇਹ 'ਚ, ਕੋਈ ਮਿੱਤਰੋ ਪ੍ਰੋਬਲਮ ਲੱਗਦੀ ਹੈ, ਅਤੇ ਇੱਦਾਂ ਤਾਂ ਗੱਲ ਨਹੀਂ ਬਣਨੀ ਯਾਰ। ਚੱਲ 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 ਬਾਈ, ਮੇਰਾ ਸੌਂ ਲੱਗੇ ਦਿਮਾਗ ਖਰਾਬ ਹੋਈ ਜਾਂਦਾ ਮਿੱਤਰੋ, ਚੱਲਦਾ ਕਿਉਂ ਨਹੀਂ ਪਿਆ ਯਾਰ ਇਹ ਬਾਈ। ਮੈਸਤਰੀ ਧਾਲੀ ਵਾਲ ਮੈਸਤਰੀ, ਆਹ ਦੇਖੋ ਲੋਗੋ ਲੱਗਿਆ ਵਾ, ਕੀ ਕੀਤਾ ਇਹਨੂੰ, ਕੀ ਪਾਇਆ ਇਹਦੇ 'ਚ। ਚੱਲ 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 ਬਾਈ, ਤਾਂ ਬਹੁਤ ਚੜ੍ਹਾਈ ਆ ਬਾਈ, ਇੰਨਾ ਇਹ ਸਪੀਡ ਨਾਲ ਤਾਂ ਜਿੱਤ ਹੀ ਨਹੀਂ ਸਕਦਾ ਦੂਜਾ ਟਰੈਕਟਰਾਂ ਨਾਲੋਂ ਯਾਰ, ਨਹੀਂ ਇਸਕੋ ਪਾਸੇ ਲਗਾ ਦਿਆ ਜਾਏ। ਲਓ ਵੀ ਮਿੱਤਰੋ, ਰੀਐਂਟਰੀ ਕਰਤੀ ਆਪਾਂ, ਰੀਐਂਟਰੀ ਕਰਤੀ ਆ ਸੋਨਾ ਲਿਖਾ ਦੀ, ਅਤੇ ਬਈ ਉਹ ਮਹਿੰਦਰਾ ਚੈੱਕ ਕੀਤਾ ਬਈ, ਮਹਿੰਦਰਾ 55 ਦੀ ਸਪੀਡ 'ਤੇ ਤਾਂ ਲੈ ਕੇ ਗਿਆ, ਅਤੇ ਇਹਦੀ ਵੀ ਟੋਪ 55 ਦੀ ਆ, ਦੇਖਦੇ ਇਹ 55 'ਤੇ ਲੈ ਜਾਂਦਾ ਕਿ ਨਹੀਂ। ਅਤੇ ਟਰੈਕਟਰ ਮਿੱਤਰੋ ਇੱਕ ਦੋ ਸਰਪ੍ਰਾਈਜ਼ ਸ਼ਾਇਦ ਤੁਹਾਨੂੰ ਦਿਖਾਉਣਾ, ਜੇ ਵੀਡੀਓ ਲੰਬੀ ਜ਼ਿਆਦਾ ਨਾ ਹੋਈ ਤਾਂ ਤੁਹਾਨੂੰ ਸਰਪ੍ਰਾਈਜ਼ ਬਾਹਰਲੇ ਟਰੈਕਟਰ ਜਿਹੜੇ ਪੁਲਿੰਗ ਵਾਲੇ ਆ ਉਹ ਵੀ ਤੁਹਾਨੂੰ ਦਿਖਾਵਾਂਗੇ ਚੈੱਕ ਕਰਕੇ, ਠੀਕ ਹੈ ਜੀ। ਅਤੇ ਆਹ ਟਰਾਲੀ ਚੈੱਕ ਕਰੋ ਮਿੱਤਰੋ, ਪੂਰੀ ਘੈਂਟ ਨਾ, ਅਤੇ ਇਹਦੇ ਨਾਲ ਹੁਣ ਸਵਾਦ ਆਊਗਾ। ਅਤੇ ਖਿੱਚ ਗਏ ਹੁਣ ਮਾੜਾ ਜਿਹਾ ਟਰੈਕਟਰ, ਹੁਣ ਜ਼ੋਰ ਲੱਗੂਗਾ, ਹੁਣ ਇਹ ਇੱਥੋਂ ਛੱਡਣਾ ਆਪਾਂ, ਠੀਕ ਹੈ ਜੀ, ਇਹ ਓਕੇ ਆ ਜਾਵਾ ਲੈਣ 'ਤੇ ਆ ਕੰਮ। ਚੱਲ ਬਾਈ ਸੋਨਾ ਲਿਖਾ ਹੁਣ ਤੁਰਿਆ, ਹੁਣ ਤੁਰਿਆ, ਪਾ ਗੇਰ ਮਾੜੇ ਜੇ ਟਰਾਲੀ ਦੀ, ਮਤਲਬ ਹੁੱਕ ਵੀ ਉੱਚੀ ਰੱਖੀ ਹੈ ਤਾਂ ਕਿ ਲੋਡ ਥੋੜ੍ਹਾ ਜਿਹਾ ਟਰੈਕਟਰ ਦੇ ਘੱਟ ਪਵੇ, ਅਤੇ ਕਪੈਸਿਟੀ ਜ਼ਿਆਦਾ ਵਾ, ਭਾਰੀ ਉਹਦੇ ਨਾਲੋਂ ਜ਼ਿਆਦਾ ਇਹ। ਇੱਥੇ ਪਤਾ ਲੱਗਣਾ ਮਿੱਤਰੋ, ਇੱਥੇ ਗੇਅਰ ਆਪਾਂ ਨੂੰ ਛੋਟਾ ਕਰਨਾ ਪੈਣਾ, ਇਹ ਚੌਥਾ ਕਰਕੇ ਜਾਣਦੇ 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 ਜਾਣਦੇ, ਚੱਲ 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 ਚੱਕਰ ਤੋੜ ਲੱਗ ਗਿਆ ਮਿੱਤਰੋ। ਦੇਖੋ 25 ਤੋਂ ਸਿੱਧਾ 12 ਅਤੇ ਤੀਜਾ ਕਰਦੇ, ਦੂਜਾ ਹੀ ਕਰਨਾ ਪੈਣਾ ਸਹੀ ਮੈਨੇ, ਜਿਹੜਾ ਯਾਰ ਟਾਪ ਗੇਅਰ 'ਚ ਚੜ੍ਹ ਜੂ ਜਿਹੜਾ, ਉਹ ਤਾਂ ਬਾਹਲਾ ਜ਼ਰਾ ਆਊਗਾ ਬਈ। ਜਿਵੇਂ ਉਹ ਮਹਿੰਦਰਾ ਉਹ 'ਚ ਤਾਂ ਮਤਲਬ ਮੋਡੀਫਿਕੇਸ਼ਨ ਹੀ ਬਾਹਲੀ ਕੀਤੀ ਆ, ਐਂ ਤਾਂ ਨਹੀਂ ਗੱਲ ਬਣਨੀ। ਤੀਜਾ ਲਾ ਹੈ ਪਿਆ, ਚੱਲ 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 ਫੜਨ ਲੱਗ ਗਿਆ ਮਿੱਤਰੋ ਸਪੀਡ ਫੇਰ, ਇਹ ਚੱਲ ਚੌਥਾ, ਚੱਲ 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 ਚੱਲ, ਮੇਰਾ ਬੜਾ ਜ਼ੋਰ ਲੱਗੀ ਜਾਂਦਾ ਮਿੱਤਰੋ, ਮੇਰੇ ਹਿਸਾਬ ਨਾਲ ਤੁਹਾਡਾ ਵੀ ਜ਼ੋਰ ਲੱਗਦਾ ਪਿਆ, ਉਹਦੇ ਜ਼ੋਰ ਲੱਗਦਾ ਪਿਆ ਤਾਂ ਲਾਈਕ ਸ਼ੇਅਰ ਸਬਸਕ੍ਰਾਈਬ। ਪੰਜਵਾਂ ਵੀ ਪਾ ਦਾ ਮਿੱਤਰੋ, ਇਹ ਵੱਧ ਹੀ ਨਹੀਂ ਸਪੀਡ, ਇਹਦਾ ਘੱਟ ਗਈ, ਬੰਦ ਹੁੰਦਾ ਜਾਂਦਾ, ਇਹ ਫੜ ਲਾ ਚੱਕਰ, ਮਾਰ ਜ਼ੋਰ ਮਾਰ, ਰੇਸ 'ਤੇ ਮੁੱਕੀ ਕਰ ਲਾ ਕੁਛ ਨਾ ਕੁਛ। ਚੱਲ ਚੱਲ ਚੱਲ, ਆਹ ਜਿਹੜੀ TCG 'ਤੇ ਆ ਗਏ ਸਪੀਡ ਤਾਂ ਮਿੱਤਰੋ, ਜਮਾਂ ਹੀ ਖਤਮ ਹੋ ਗਈ ਯਾਰ। ਹੁਣ ਦੱਸੋ ਇੱਥੇ ਕੀ ਕੀਤਾ ਜਾਵੇ, ਗੇਅਰ ਵੀ ਮੈਂ ਤਾਂ ਛੋਟੇ ਤੋਂ ਛੋਟਾ ਕਰੀ ਜਾਂਦਾ ਵਾਂ, 5ਵੇਂ ਤੋਂ ਚੌਥਾ ਮਾਰਿਆ, 4ਥੇ ਤੋਂ ਤੀਜਾ ਮਾਰਿਆ, ਬੰਦਾ ਮੋਡੀਫਿਕੇਸ਼ਨ ਕਰਾ ਕੇ ਲੈ ਆਵੇ ਟਰੈਕਟਰ 'ਤੇ, ਅਤੇ ਐਂ ਮਰ ਜੇ ਯਾਰ, ਸਵਾਦ ਜੜੀ ਆਉਂਦਾ। ਚਲੋ ਬਾਈ ਇਹ ਚੜ੍ਹ ਗਿਆ, ਔਖਾ ਸੌਖਾ ਚੜ੍ਹ ਗਿਆ, ਕਈ ਟਰੈਕਟਰ ਇਹ 'ਚ ਵੀ ਹੋਣਗੇ ਮਿੱਤਰੋ ਜਿਨ੍ਹਾਂ ਨੇ ਚੜ੍ਹਨਾ ਵੀ ਨੀਗਾ, ਅਤੇ ਇਹਦਾ ਫਿਰ ਵੀ ਚੜ੍ਹ ਗਿਆ। ਹਜੇ ਆਪਣੇ ਕੋਲ V8 ਇੰਜਨ ਵਾਲੇ ਆਏ ਪਏ ਆ, ਅਤੇ ਸਾਰੇ ਤੁਹਾਨੂੰ ਦਿਖਾਉਂਦੇ ਆ,
ਟਰੈਕਟਰ ਬਸ ਸਵਾਦ ਹੀ ਆਉਣਾ। ਤੇ ਮੈਂ ਕਹਿੰਦਾ ਥੋੜ੍ਹੀਆਂ ਜਿਹੀਆਂ ਸੀਟੀਆਂ ਸੂਟੀਆਂ ਜਿਹੀਆਂ ਮਰਾ ਦੇ ਆਹ ਚੱਕ ਲਈਏ 56 ਥੀ। ਵੈਸੇ ਤਾਂ ਜੌਂਡੀਅਰ ਦੀ ਵਾਰੀ ਸੀ ਪਰ 56 20 ਲੈ ਕੇ ਨਾ 30 ਨਹੀਂ 20 ਆ। ਓਏ ਹੋਏ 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 ਇਹਦੀ ਆਵਾਜ਼ ਵੇਖੋ ਮਿੱਤਰੋ, ਸੀਟੀਆਂ ਮਾਰਦਾ ਸੀਟੀਆਂ, ਕਿਆ ਬਾਤ ਹੈ ਮਿੱਤਰੋ ਕਿਆ ਬਾਤ ਹੈ। ਇਹ ਦੇਖਦੇ ਹਾਂ ਮਿੱਤਰੋ ਚੜ੍ਹਦਾ ਕਿ ਨਹੀਂ, ਬਾਹਲਾ ਰੌਲਾ ਬਾਈ ਇੱਥੇ ਤਾਂ ਮੇਰੀ ਆਵਾਜ਼ ਵੀ ਨਹੀਂ ਇਹਨੇ ਤਾਂ ਸੁਣ ਦੇਣੀ। ਆਏ ਹਾਏ ਤੇਰੀ ਸੀਟੀ ਸਿਰਾ ਜਮਾਂ, ਮੈਂ ਕਹਿੰਦਾ ਬਾਈ ਕੋਕਾ ਆਵਾਜ਼ ਹੈ ਜਮਾਂ ਕੋਕਾ। ਲਓ ਵੀ ਮਿੱਤਰੋ ਦੇਖਦੇ ਆ ਕੀ ਬਣਦਾ ਇਹਨੂੰ ਛੱਡ ਕੇ ਮਾੜਾ ਜਿਹਾ ਕਰੜਾ ਜਿਹਾ ਕਰਕੇ, ਫਿਰ ਹੀ ਪਤਾ ਲੱਗੂਗਾ ਕੀ ਬਣਦਾ ਬਾਈ। ਆਹ ਤਾਂ ਮੈਨੂੰ ਲੱਗਦਾ ਬਾਈ ਪਾਊਗਾ, ਖਿਲਾਰੇ ਪਾਊਗਾ ਬਾਈ ਸੀਰੀਅਸਲੀ। ਇਹਦਾ ਬਾਲਾ ਸਵਾਦ ਲਿਆਊ ਮਿੱਤਰੋ ਟਰੈਕਟਰ, ਕਿਉਂਕਿ ਜੇ ਹਿਸਾਬ ਨਾਲ ਬੁੱਕਦਾ ਜੇ ਪਿਆ ਨਾ ਉਸ ਹਿਸਾਬ ਨਾਲ ਜਾਣਾ ਚਾਹੀਦਾ। ਲਓ ਵੀ ਮਿੱਤਰੋ ਦੂਜੇ ਗੇਅਰ ਦੇ ਵਿੱਚ ਛੱਡਿਆ ਅਤੇ ਚੱਲ ਚੱਲ ਤੀਜਾ ਗੇਅਰ ਅਤੇ 15% ਜਿਹੜੇ FPS ਡਰੋਪ ਹੋਏ ਆਪਣੇ। ਤੀਜਾ ਚੌਥਾ ਜਦੋਂ 0% ਹੋ ਜਾਂਦੇ ਉਦੋਂ ਆਪਾਂ ਗੇਅਰ ਡਾਲ ਦਿੰਦੇ ਹਾਂ। ਚਾਰੇ ਦੇ ਚਾਰੇ ਗੇਅਰ ਪਾ ਦੇ ਮਿੱਤਰੋ, ਹੁਣ ਵੇਖਦੇ ਕੀ ਬਣਦਾ। ਓ ਬਾਈ ਓਏ ਬੱਲੇ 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 ਬੱਲੇ, ਜਾਂਦਾ ਵੇਖੋ ਮਾੜੀ ਆਵਾਜ਼, ਇਹਦੀ ਆਵਾਜ਼ ਦੱਸਦੀ ਆ ਬਾਈ ਸਿਰਾ ਬਾਈ। ਚੱਲ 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 ਚੱਲ, 3% ਦਾ ਲੋਡ ਹੈਗਾ ਥੱਲੇ ਮਿੱਤਰੋ। ਜਮਾਂ ਤੁਸੀਂ ਇੱਧਰ ਪੂੰਜੇ ਜਿਹੇ 'ਚ ਦੇਖੋਗੇ ਨਾ ਉੱਥੇ ਤੁਹਾਨੂੰ ਦਿਖਦਾ ਆਊਗਾ ਮੀਟਰ। ਪਰਾਂ ਨੂੰ ਰੱਖ, ਪਰਾਂ ਨੂੰ, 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 ਐਵੇਂ ਟਰਬੋ ਟਰਬੋ ਨਾ ਪੜਵਾਲੀ। ਲਓ ਵੀ ਮਿੱਤਰੋ ਜਿਹੜਾ ਅਗਲਾ ਟਰੈਕਟਰ ਹੈ ਕਾਲੇ ਢੈਡ ਵਾਲਾ ਜੌਂਡੀਅਰ 5310 ਅਤੇ ਇਹਦਾ ਬੜਾ ਸਵਾਦ ਆਊਗਾ ਮਿੱਤਰੋ। ਇਹਦੀ ਆਵਾਜ਼ ਚੈੱਕ ਕਰੋ ਇਹਦੀ ਵੀ, ਇਹਦੇ ਵੀ ਟਰਬੋ ਟਰਬੋ ਚੰਗੀ ਲਾਈ, ਮਤਲਬ ਸਾਊਂਡ ਸਾਰੇ ਟਰੈਕਟਰਾਂ ਦੀ ਘੈਂਟ ਹੈ। ਕਿਸੇ ਦਾ ਸਲਾਂਸਰ ਬਦਲਿਆ, ਕਿਸੇ ਦੀ ਰੀਜਨਲ ਵੀ ਹੈਗੀ ਆ ਵਿੱਚੋਂ ਇੱਕ ਦੋ ਟਰੈਕਟਰ, ਠੀਕ ਹੈ। ਪਰ ਆਵਾਜ਼ ਬਹੁਤ ਸੋਹਣੀ ਆ ਬਾਈ ਸਾਰਿਆਂ ਦੀ। ਜਿੰਨੀ ਘੈਂਟ ਆ ਹੋਲੈਂਡ ਦੀ ਸੀ ਨਾ, ਬਾਹਲਾ ਰੌਲਾ ਸੀਗਾ, ਪਰ ਸਿੱਧਾ ਖੜਕਾਲ ਕਿਉਂਕਿ ਸਲਾਂਸਰ ਲੱਗਾ ਹੀ ਮੋਟਾ ਤਾਂ ਕਰਕੇ। ਸੋ ਆਹ ਦੇਖਦੇ ਹਾਂ ਮਿੱਤਰੋ ਕੀ ਕਹਿੰਦਾ ਟਰੈਕਟਰ ਆਪਾਂ ਨੂੰ, ਅਤੇ ਮੈਨੂੰ ਲੱਗਦਾ ਇਹ ਵੀ ਫੁੱਲ ਜ਼ੋਰ ਮਾਰੂਗਾ ਕਿਉਂਕਿ ਕੰਮ ਕੁੰਮ ਇਹਦਾ ਵੀ ਚੰਗਾ ਹੀ ਹੋਇਆ ਵਾ। ਲਓ ਵੀ ਮਿੱਤਰੋ ਛੱਡਦਾ ਕਰੜਾ ਜਿਹਾ ਕਰਕੇ ਉਹ ਅੱਗਾ ਚੱਕ ਗਿਆ ਜੌਂਡੀਅਰ, ਸੈੱਟ ਮੂੰਹ ਜਾਂ ਥੱਲੇ ਗੇਅਰ ਬਦਲ ਕੇ ਕੜਾਚ ਲਿਆ, ਇੱਥੇ ਸਵਾਦ ਜਿਹਾ ਆਉਂਦਾ ਏ ਬਾਈ। ਜਾਂਦਾ ਵੇਖੋ ਮੈਂ ਕਹਿੰਦਾ ਇਹ ਵੀ ਉੱਡਿਆ ਹੀ ਜਾਂਦਾ ਵਾ, ਅਤੇ ਇੰਨੀ ਸਪੀਡ ਨਾਲ ਹੀ ਜੇ ਤਾਂ ਲੈ ਗਿਆ ਨਾ ਟਰਾਲੀ ਫਿਰ ਨਜ਼ਾਰਾ ਆਊਗਾ। ਕਿਉਂਕਿ ਜਿਹੜੀ ਪਿਛਲੀ ਵੀਡੀਓ ਸੀ ਉਹ 4 ਟਰੈਕਟਰ ਹੈ ਨਹੀਂ ਸੀਗੇ, ਜੇ ਉਹੀ ਟਰੈਕਟਰ ਲਿਆਂਦੇ ਜਿਹੜੇ ਹੈ ਨਹੀਂ ਸੀਗੇ ਪਹਿਲਾਂ। ਜਾਂਦਾ ਵੇਖੋ ਚੱਲ ਝੋਟਿਆ, ਚੜ ਚੱਲ ਚੜ ਚੱਲ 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 ਚੱਲ, ਐਤਕੀ ਦਬਣਾ ਨਹੀਂ ਬਾਈ। ਇਹਦੀ ਇਹਦੀ ਸਪੀਡ ਹੁਣ ਤੱਕ ਦੀ ਹਾਈਐਸਟ ਆ ਬਾਈ, ਮਿਡ ਦੇ ਵਿੱਚ ਆ ਗਏ ਦੇਖ ਲਓ। ਚੱਲ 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 ਚੱਲ, ਮਾਰ ਜ਼ੋਰ, ਗੇਅਰ ਛੋਟਾ ਕਰਨਾ ਪੈਣਾ ਇੱਥੇ, ਹੁਣ ਹੋਰ ਵੱਡਾ ਮਾੜਾ ਗੇਅਰ ਪਾਈਏ ਇੱਥੇ। ਪਰ ਤੀਜਾ ਨਹੀਂ ਇੱਥੇ ਚੱਲਦਾ ਕੋਈ ਵੀ ਟਰੈਕਟਰ, ਇੱਥੇ ਤਾਂ ਦੂਜਾ ਸਹੀ ਰਹਿੰਦਾ। ਪਰ ਇਹ ਉਤਰੀ ਫੜ ਗਿਆ ਬਾਈ, ਫੜ ਗਿਆ ਸਪੀਡ ਇੱਥੇ ਜਾ ਕੇ, ਮਤਲਬ ਜ਼ੋਰ ਵੀ ਟਰੈਕਟਰ ਦਾ ਸੀਡ ਨਿਕਲ ਜਾਂਦਾ ਤਾਂ ਜਾਂਦੇ ਜਾਂਦੇ ਬਾਈ। ਲਓ ਵੀ ਮਿੱਤਰੋ ਜੌਂਡੀਅਰ ਵੀ ਸਿਰਾਈ, ਮਤਲਬ ਸਿਰਾਈ ਕਰਾ ਗਿਆ ਸਿਰਾ, ਠੀਕ ਹੈ ਜੀ। ਅਤੇ ਹੁਣ ਆਪਾਂ ਟਰੈਕਟਰ ਲੈ ਕੇ ਆਉਂਦੇ ਹਾਂ, ਹੁਣ ਯਾਰ ਵਿੱਚੋਂ ਵੀ ਕੱਢ ਗਏ, ਮਤਲਬ ਚੱਕਮਾ ਜਿਹਾ ਮੈਂ ਕਹਿੰਦਾ ਐਂ ਕਰਦੇ ਆ ਮਿੱਤਰੋ, ਫਿਰ ਕਮਾਲ ਜੇ ਦੇਖਣਾ 35 ਬਾਈ ਵੇਖਦੇ ਆ ਬਾਈ ਇਹਦੀ ਆਵਾਜ਼। ਪਿਛਲਾ ਬੈਗ ਗੇਅਰ ਹੀ ਪਾਇਆ ਪਿਆ ਸੀ, ਸੈਲਫ ਲਾਉਂਦੇ ਸਾਰੀ ਪਿੱਛੇ ਨੂੰ ਭੱਜ ਲਿਆ। ਅਤੇ ਮਿੱਤਰੋ ਇਹ ਦੇਖਦੇ ਆ ਯਾਰ, ਮੈਨੂੰ ਲੱਗਦਾ ਨਹੀਂ ਕਿ ਟਰਾਲੀ ਤਾਂ ਲੈ ਕੇ ਜਾਊਗਾ ਹੋਰ ਲੱਗੇ, ਤਾਂ ਇਹ 'ਚ ਪਤਾ ਨਹੀਂ ਕਹਿ ਜੀ ਨਾ ਇਹਦੇ ਟਰਬੋ ਆ ਨਾ ਕੁਛ ਹੋਰ ਆ, 3 ਸਿਲੰਡਰ ਆ ਅਤੇ ਰੌਲਾ ਬਾਹਲਾ ਵਾ। ਮਿੱਤਰੋ ਮਾੜੀ ਜਿਹੀ ਇੱਕ ਵਾਰੀ ਦੁਬਾਰਾ ਫਿਰ ਇਹਦੀ ਸੁਣੋ ਸੈਲਫ ਵਾਲੀ ਆਵਾਜ਼। ਭਾਈ ਉਹਦਾ ਪਰਵਾਹ ਹੀ ਨਹੀਂ ਮੰਨਦਾ, ਡਰੋਪ ਜੀ ਹੈ ਨਹੀਂ ਇੱਥੇ ਤਾਂ ਜਮਾਂ ਹੀ ਨਹੀਂ ਬਾਈ, ਚੱਕਰ ਚੁੱਕਰ ਜਿਹਾ ਤੋੜਦਾ ਛੇਦੀ ਕੀਤੇ। ਚਲੋ ਹੁਣ ਦੇਖਦੇ ਇੱਥੋਂ ਛੱਡਦੇ, ਇੱਥੋਂ ਪਤਾ ਲੱਗੂਗਾ। ਚੱਲ ਚੱਲ ਝੋਟਿਆ, ਚੱਲ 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 ਚੱਲ, ਭੱਜ ਲਾ ਭੱਜ ਲਾ। ਤੀਜਾ ਤੀਜਾ ਗੇਅਰ ਪਾਤਾ ਮਿੱਤਰੋ ਟਾਈਮ ਨਾਲ ਹੀ, ਪਰ ਚੱਕਰ ਜੇ ਨਾ ਤੋੜੇ ਨੂੰ, ਕਿ ਚੱਕਰ ਜੇ ਨਾ ਤੋੜੇ। ਇਹ ਚੱਲ ਚੌਥਾ, ਹੁਣ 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 ਚੱਲ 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 ਬਾਈ, ਪਤਾ ਨਹੀਂ ਤਾਂ ਚੜ ਪਾਊਗਾ ਕਿ ਨਹੀਂ, ਟਰੈਕਟਰ ਹਲਕਾ ਵੀ ਆ ਥੋੜ੍ਹਾ ਜਿਹਾ, ਅਤੇ ਪਰ ਮੈਨੂੰ ਲੱਗਦਾ ਕਰੂਗਾ ਕੋਈ ਨਾ ਕੋਈ ਕਮਾਲ, ਕਰੂਗਾ ਕਮਾਲ। ਚੱਲ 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 ਚੱਲ, ਇੱਥੋਂ ਤਾਂ ਬੜੀਆਂ ਉਮੀਦਾਂ ਜਿਹੀਆਂ ਲੱਗਦੀਆਂ ਪਈਆਂ, ਹੁਣ ਮੈਨੂੰ ਐਂ ਲੱਗਦਾ ਕਿ ਕਰੂ ਕੁਛ ਕਰੂ ਕੁਛ ਕਰੂ ਕੁਛ। ਚੱਲ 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 ਚੱਲ, ਗੇਅਰ ਛੋਟਾ ਵਾਹਵਾ ਕਰਨਾ ਪੈਣਾ, ਦੂਜੇ ਦੂਜੇ ਗੇਅਰ 'ਚ ਜਾਣਗੇ, ਦੂਜੇ 'ਚ ਜਾਣਗੇ, ਦੂਜੇ 'ਚ ਦੂਜੇ 'ਚ ਉੱਡਿਆ ਜਾਂਦਾ, ਤੀਜਾ ਬਾਤ ਗਏ, ਤੀਜੇ 'ਚ ਫਿਰ ਚੱਕਰ ਵਾਲੇ ਟੁੱਟ ਜਾਂਦੇ ਆ ਯਾਰ, ਐਂ ਜੇ ਕਰਕੇ ਜਦੋਂ ਪਾਉਂਦਾ ਨਾ ਤੀਜਾ। ਚੱਲ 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 ਚੱਲ, ਚੜ ਜਾ ਬਈ ਬਈ, ਕਰ ਕੁਛ ਨਹੀਂ, ਦੂਜੇ ਗੇਅਰ ਦੇ ਵਿੱਚ ਵੀ ਚੱਕਰ ਵਾਹਵਾ ਤੋੜ ਗਿਆ ਮਿੱਤਰੋ। ਇਹਨੇ ਮਿੱਤਰੋ 15 ਦੀ ਸਪੀਡ ਮਤਲਬ ਕਰ ਲਈ ਸੀ, 15 ਐਵਰੇਜ ਸਪੀਡ ਜਿਹੜੀ ਮੈਂ ਤੁਹਾਨੂੰ ਕਹਾਂ, 15 ਕਿਤੇ ਤਾਂ ਆ ਗਿਆ ਸੀ ਵਿਚਾਰਾ।
ਉਦੋਂ ਬਾਅਦ ਤਾਂ ਹੋਰ ਵੀ ਘਟਿਆ ਪਰ 10 15 20 ਇੱਥੇ ਜੇ ਰਿਹਾ। ਹਾਂ ਥੱਲੇ ਨੂੰ ਜਾਂਦਾ ਜ਼ਰੂਰ 60 ਤੇ ਭੱਜੀ ਜਾਂਦਾ। ਉਹ ਹੌਲੀ ਉਹ ਭਰਾਵਾ ਹੋਰ ਕਿਤੇ ਮੁੱਢੀ ਕਰਦੇ ਟਰਾਲੀ। ਲਓ ਵੀ ਮਿੱਤਰੋ ਅਗਲੀ ਵਾਰੀ ਆਹ ਟਰੈਕਟਰ ਦੀ ਵਾਰੀ ਤਾਂ ਸਾਰਿਆਂ ਦੀ ਆਉਣੀ ਆ, ਠੀਕ ਹੈ? ਅਤੇ ਆਹ ਟਰੈਕਟਰ ਚਲਾ ਕੇ ਵੇਖਦੇ ਆ ਕਿ ਇਹ ਕੀ ਕਹਿੰਦਾ। ਉਹ ਬਈ ਉਹ ਇਹਦੀ ਤਾਂ ਆਵਾਜ਼ ਹੀ ਵੱਖਰੀ ਆ, ਵੇਟ ਵੂਟ ਹੀ ਬਹੁਤ ਪਾਇਆ। ਇਹਦਾ ਐਂ ਲੱਗਦਾ ਕਿ ਤਵੀਆਂ ਮਿਲੇ ਤੋਂ ਆਉਂਦਾ ਆਉਂਦਾ ਕਹਿੰਦਾ ਹੋਵੇ ਕਿ ਚੱਲ ਯਾਰ ਟਰਾਲੀ ਤਾਂ ਚੜਾ ਕੇ ਵੇਖ ਲਈਏ। ਉਹ ਗੱਲ ਹੈ। ਅਤੇ ਟਰੈਕਟਰ ਮਿੱਤਰੋ ਇਹ ਵੀ ਬਹੁਤ ਤਕੜਾ, ਪਾਵਰ ਵੀ ਬਹੁਤ ਆ ਇਹਦੇ 'ਚ। ਅਤੇ ਬਾਕੀ ਦੇਖਦੇ ਹਾਂ ਕੀ ਕਹਿੰਦਾ। ਲਓ ਵੀ ਮਿੱਤਰੋ ਸਪੀਡ ਤਾਂ ਇਹਨੇ ਥੱਲੋਂ ਹੀ ਮੈਂ ਕਹਿੰਦਾ ਫੁੱਲ ਫੜਦੀ, ਰੇਤ ਰੂਤ ਚੰਗੀ ਖੋਲੀ ਵੀ ਆ ਭਾਈ ਦੀ, ਪੰਪ ਮੈਂ ਕਹਿੰਦਾ ਸਿੱਧਾ ਹੀ ਰੱਸੀ ਪਾਈ ਲੱਗਦੀ ਹੈ। ਚੱਲ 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 ਬਈ ਇਹਦਾ ਬਈ ਚੱਕਰ ਚੁੱਕਰ ਜਮਾਂ ਹੀ ਨਹੀਂ ਤੋੜਦਾ ਪਿਆ ਮਿੱਤਰੋ। 55 ਦੀ ਸਪੀਡ ਉਹ ਬਈ ਬਈ ਇਹਨੂੰ ਕੈਂਸਲ ਕੁੰਸਲ ਕਰੀ ਟਰੈਕਟਰ ਨੂੰ ਬਈ, ਜਾਂਦਾ ਵੇਖੋ ਬਈ ਓਏ ਬਾਈ ਰੋਕ ਲਾ ਬਾਈ ਰੋਕ ਲਾ ਬਾਈ ਰੋਕ ਲਾ ਮੜਾ ਵੇਖੀ ਇਹਦੇ ਮੜਾ ਕੀ ਕੁਛ ਲੱਗਾ ਵਾ ਬਾਈ। ਇਹਦੇ ਟਰਪੋ ਲੱਗੀ ਆ, ਇਹਦੇ ਵੇਟ ਵਾਧੂ ਪਾਇਆ ਵਾ, ਇਹਦੇ ਟਾਇਰ ਵੀ ਚੌੜੇ ਆ, ਠੀਕ ਹੈ? ਇਹਦੇ ਪਾਣੀ ਵੀ ਲੱਗਾ ਵਾ, ਪਾਣੀ ਆ ਕਿ ਗੈਸ ਆ, ਨਹੀਂ ਪਾਣੀ ਹੋਈ ਆ, ਪਾਣੀ ਹੋਈ ਆ ਬਾਈ। ਮਤਲਬ ਸਿਰਾ ਯਾਰ ਬਾਈ ਸਿਰਾ, ਹੁਣ ਤੱਕ ਇੰਨੀ ਸਪੀਡ ਦਾ ਕੋਈ ਟਰੈਕਟਰ ਨਹੀਂ ਚੜਿਆ ਜਿੰਨਾ ਬਈ ਆਹ ਚੜਿਆ ਵਾ। ਲਓ ਵੀ ਮਿੱਤਰੋ ਅਗਲੀ ਵਾਰੀ ਫੇਰ ਆ ਬੱਚੇ ਜੇ ਦੀ ਆ, ਪਰ ਇਹਨੂੰ ਬੱਚਾ ਨਾ ਜਾਣਿਓ ਮਿੱਤਰੋ, ਜਵਾਨ ਬੱਚਾ ਤਾਂ ਜਵਾਨ ਸਮਝੋ ਦੀ ਆਵਾਜ਼ ਹੀ ਦੱਸਦੀ ਆ ਕਿ ਬਾਈ ਖਤਰਨਾਕ ਜੀ ਆ। ਕਿਉਂ ਬੋਲਦੀ ਆ ਨਾ ਟਰਬੋ, ਆਏ ਹਾਏ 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 ਜਮਾ ਹੈ, ਟਰੱਕ ਵਾਲੀ ਫੀਲਿੰਗ ਆਉਂਦੀ, ਸੀਟੀਆਂ ਹੀ ਮਾਰਦਾ ਜਦੋਂ ਬਾਈ। ਘੈਂਟ ਬਾਈ ਘੈਂਟ, ਇਹ ਵੇਖਿਓ ਮਿੱਤਰੋ ਪੂਰਾ ਸਿਰਾ ਕਰਾਊਗਾ। ਲਓ ਵੀ ਮਿੱਤਰੋ ਛੱਡਤਾ ਕਹਿੰਦੇ ਕਰੜਾ ਜਿਹਾ ਕਰਕੇ, ਚੱਕਰ ਵਾਹਵਾ ਤੋੜ ਗਿਆ, ਗੇਰ ਛੋਟਾ ਕਰਕੇ ਇਹਨੂੰ ਮਾੜਾ ਜਿਹਾ ਕਰੜਾ ਕਰਕੇ। ਚੱਲ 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 ਜਾਂਦਾ ਵੇਖੋ, ਮੈਂ ਕਹਿੰਦਾ ਉੱਡਿਆ ਹੀ ਜਾਂਦਾ ਏ। ਚੱਲ ਚੌਥਾ ਹੁਣ ਆਉਂਦਾ ਸਵਾਦ ਮਿੱਤਰੋ, ਭੱਜਦਾ ਹੀ ਜਾਂਦਾ ਬੰਦੇ ਨੇ ਸਟੇਅਰਿੰਗ ਤੋਂ ਹੱਥ ਵੀ ਛੱਡਦੇ, ਕਹਿੰਦਾ ਪਰਾਂ ਨੂੰ ਚੱਲ ਆਉਂਦੇ ਕੇਰਾਂ ਤੂੰ ਆਈ ਜਾਣ ਦੇ। ਉਹ ਬਈ ਓਏ ਬਈ ਆ ਬੱਚਾ ਜਿਹਾ ਹੀ ਬਲਾਂ ਜ਼ੋਰ ਮਾਰੀ ਜਾਂਦਾ, ਕੀ ਪਾਇਆ ਬਈ ਇਹਦੇ 'ਚ ਇਹੋ ਜਿਹਾ। ਬਈ ਮੈਂ ਕਹਿੰਦਾ ਪੂਰਾ ਜ਼ੋਰ ਮਾਰਦਾ ਪਿਆ, ਡੈਵਲ ਗਰੁੱਪ ਲਿਖਿਆ ਮੂਹਰੇ, ਮਾੜੀ ਮੋਟੀ ਗੱਲ ਦੌੜੋ, ਇਹ ਇਸ ਗਰੁੱਪ ਦੇ ਟਰੈਕਟਰ ਹੀ ਆ ਸਾਰੇ, ਕਹਿੰਦੇ ਬਸ ਆਪਣੇ ਕੋਲ ਤਾਂ ਕਹਿੰਦੇ ਐਂ ਪਹੁੰਚਿਆ ਕਿ ਖੇਡੋ ਤੁਸੀਂ ਮੇਲੇ ਨੂੰ। ਜਾਂਦਾ ਵੇਖੋ ਬਈ ਇਹਦੀ ਸਪੀਡ, ਮੈਂ ਕਹਿੰਦਾ ਉਹਦੇ ਨਾਲੋਂ ਆਪਣੇ 35-11 ਨਾਲੋਂ ਵੱਧ ਹੈ, ਇੱਥੇ ਗੇਅਰ ਤਾਂ ਛੋਟਾ ਕਰਨਾ ਹੀ ਪੈਣਾ ਹੈ। ਚੱਲ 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 ਚੱਲ, ਟਰਬੋ ਹੀ ਕਹਿੰਦੀ ਆ ਬਸ, ਹੋਰ ਪ੍ਰੈਸ਼ਰ ਨਹੀਂ ਬਣਦਾ ਮੇਰੇ ਤੋਂ, ਹੋਰ ਪ੍ਰੈਸ਼ਰ ਨਹੀਂ ਬਣਦਾ। ਲਓ ਵੀ ਮਿੱਤਰੋ ਵਾਰੀ ਹੈ ਹੁਣ ਕਹਿੰਦੇ ਫਾਰਮ ਦੀ, ਫਾਰਮ 60 ਇਹ ਵੀ ਤੇ ਵੀ ਟਰਬੋ ਪਈ ਯਾਰ, ਮਤਲਬ ਨਾ ਸਮਝ ਲਓ ਕਿ ਟਰਬੋ ਦਾ ਤਾਂ ਕਰੇਜ ਹੀ ਇੰਨਾ ਕੁ ਜ਼ਿਆਦਾ ਹੋ ਗਿਆ ਕਿ ਬੰਦਾ ਟਰੈਕਟਰ ਘਰੋਂ ਬਾਹਰ ਕੱਢਦਾ ਵਾ ਤਾਂ ਟਰਬੋ ਲਾ ਕੇ ਹੀ ਕੱਢਦਾ। ਇਹਦੇ ਵੀ ਲੱਗੀ ਆ ਅਤੇ ਸੀਟੀਆਂ ਇਹ ਵੀ ਮਾਰਦਾ ਹੈ, ਅਤੇ ਮੈਨੂੰ ਲੱਗਦਾ ਇਹ ਵੀ ਕੁਛ ਕਰੂਗਾ ਕਮਾਲ, ਨਾਟ ਵੇਖੋ ਚੰਗੇ ਮੋਟੇ ਕਰਕੇ ਪਾਏ ਆ ਜੂਹ ਨੂੰ। ਵੇਖੋ ਮਿੱਤਰੋ ਸੜਦਾ ਬੱਗਾ ਬੱਗਾ ਐ ਤੇਰੀ ਜਮਾਂ, ਮੈਂ ਕਹਿੰਦਾ ਸਾਈਡ 'ਤੇ ਮਾਰਦਾ ਮੂੰਹ 'ਤੇ, ਅਤੇ ਇੱਥੋਂ ਛੱਡ ਗਏ ਮੈਂ ਕਹਿੰਦਾ ਹੁਣ ਟਾਇਰ ਜਿਹਾ ਕਰਕੇ, ਅਤੇ ਲੀਹਾਂ ਪੈ ਗਈਆਂ ਵੇਖੋ ਮਿੱਤਰੋ, ਮੈਂ ਕਹਿੰਦਾ ਟਾਇਰ ਸਲਿੱਪ ਕੱਢਦੇ ਗਏ ਨਾ ਵਿੱਚੋਂ ਵਿੱਚੋਂ ਕਈ ਕਈ। ਚੱਲ ਬਾਈ ਇੱਥੋਂ ਛੱਡਣ ਦਾ ਕਾਰਨ ਇਹ ਹੈ ਕਿ ਮਤਲਬ ਉੱਥੋਂ ਤੱਕ ਜਾਂਦੇ ਜਾਂਦੇ ਸਪੀਡ ਇੱਕ ਮੇਨਟੇਨ ਹੋ ਜਾਂਦੀ ਹੈ, ਜੇ ਪਿੱਛੋਂ ਕਦੇ ਪਿੱਛੋਂ ਛੱਡਤਾ ਲੈਣ ਬਣਾਉਣ ਦਾ ਕਾਰਨ ਇਹੀ ਹੈ ਕਿ ਜੇ ਪਿੱਛੋਂ ਛੱਡਤਾ ਫਿਰ ਕਿਸੇ ਦੀ ਵੱਧ ਹੋਊਗੀ ਕਿਸੇ ਦੀ ਘੱਟ। ਸੋ ਜਿਹੜਾ ਮਤਲਬ ਇੱਕ ਟਰੈਕ ਆ ਸਾਰਿਆਂ ਲਈ ਇੱਕੋ ਜਿਹੀ ਚੀਜ਼ ਹੈ। ਚੱਲ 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 ਚੱਲ, ਇਹਨੇ ਵੀ ਸਪੀਡ ਜੀ ਵਾਹਵਾ ਫੜ ਲਈ, ਚੱਲ ਚੜ ਜਾ ਝੋਟਿਆ, ਚੜ ਜਾ ਚੜ ਜਾ ਚੜ ਜਾ, ਏਅਰ ਊਰ ਕਲੀਨਰ ਸਾਰਾ ਕੁਝ ਲਾਇਆ ਪਿਆ, ਸਲਾਂਸਰ ਵੀ ਵੇਖੋ ਕਿੱਧਰ ਦੀ ਕੱਢਿਆ। ਚੱਲ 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 ਚੱਲ, ਦਬਣਾ ਨਹੀਂ ਮੇਰੇ ਪੁੱਤ, ਚੱਲ ਮੇਰਾ ਬੁੱਗਾ, ਇੰਨੇ ਨਾ ਚੱਕਰ ਤੋੜ ਜਾਲਮਾ ਬਾਈ, ਆਹ ਕੀ ਹੋ ਗਿਆ ਕਹਿੰਦੇ ਮੇਰੇ ਵੀਰੇ, ਛਤਰੀ ਲੱਗੀ ਪਈ ਆ ਮਗਰ ਡੈੱਕ 'ਤੇ। ਚੱਲ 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 ਚੱਲ, ਪਤਾ ਨਹੀਂ ਕਿਉਂ ਮਰ ਜੇ ਗਿਆ ਮਿੱਤਰੋ, ਪਰ ਮਰਦਾ ਮਰਦਾ ਚੜੀ ਜਾਂਦਾ, ਚੜੀ ਦਾ ਜਾਂਦਾ ਬਾਈ, ਅੱਗੇ ਹੀ ਬਲਾਂ 'ਚ ਆ ਗਿਆ ਮਿੱਤਰੋ। ਮੂਹਰੋਂ ਹਲਕਾ ਹੁੰਦਾ ਫਾਰਮ ਟਰੈਕ, ਮੈਂ ਤਾਂ ਕਦੇ ਮਿੱਤਰੋ ਚਲਾਇਆ ਨਹੀਂ, ਸੋ ਮੈਨੂੰ ਪਤਾ ਨਹੀਂ ਗਾ। ਲਓ ਵੀ ਮਿੱਤਰੋ ਫਿਰ ਆਸਤਰ ਕੱਢ ਕੇ, ਆਹ ਦੇਖੋ ਮਿੱਤਰੋ ਚੈੱਕ ਕਰੋ ਯਾਰ ਬਾਈ, ਇਹਦੇ ਬਾਈ ਨੇ ਪਤਾ ਨਹੀਂ ਮਿੱਤਰੋ ਕਿਹੜਾ ਇੰਜਨ ਲਾਤਾ। ਓਏ ਹੋਏ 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 ਹੋਏ, ਬਾਈ ਕੀ ਲੱਗਾ ਇਹਦੇ, ਇਹਦੇ ਕੋਈ ਟਰਬੋ ਨਹੀਂ ਟੁਰਬੋ ਨਹੀਂ ਮਿੱਤਰੋ, ਇਹਦੇ ਲੱਗਾ ਸੁਪਰ ਚਾਰਜ V8 ਇੰਜਨ, ਪਰ ਇਹ ਗੱਡੀ ਵਾਲਾ ਇੰਜਨ ਆ, ਦੇਖਦੇ ਆ ਟਰੈਕਟਰ 'ਤੇ ਕਿੱਦਾਂ ਦੀ ਪਾਵਰ ਬਣਾਉਂਦਾ ਵਾ, ਠੀਕ ਹੈ? ਓ ਹੋ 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 ਬਾਈ, ਮੈਂ ਕਹਿੰਦਾ ਕਮਾਲ ਹੀ ਕੀਤੀ ਪਈ ਹੈ, ਅਤੇ ਇੱਕ ਵਾਰੀ ਆਵਾਜ਼ ਬੂਜ ਤਾਂ ਲੱਗ ਗਿਆ ਪਤਾ ਕਿ ਸਿਰਾ, ਅਤੇ ਬਾਕੀ ਹੁਣ ਪਰਫੋਰਮੈਂਸ ਦੇਖਦੇ ਆ ਜਾ ਕੇ। ਉਹ ਬੱਲੇ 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 ਬੱਲੇ, ਮੋੜਾਂ ਕਿਵੇਂ ਟਰੈਕਟਰ ਨੂੰ, ਮੁੜਦਾ ਹੀ ਨਹੀਂ ਪਿਆ ਬਾਈ, ਕਿ ਇੱਥੇ ਤੱਕ ਜਾ ਕੇ ਤੁਰ ਪਿਆ ਬਾਰ ਬਾਰ, ਤਾਂ ਦੇਖਦੇ ਟਰੈਕ ਦੇ ਵਿੱਚ ਜਾ ਕੇ ਕੀ ਬਣਦਾ ਵਾ, ਜਦੋਂ ਉੱਥੋਂ ਛੱਡਾਂਗੇ ਉੱਥੋਂ ਵੇਖਦੇ ਕੀ ਕਹਿੰਦਾ ਇਹ, ਕਿ ਮੇਰੇ 'ਚ ਹੈਗੀ ਜਾਣ ਕੇ ਨਹੀਂ। ਚੱਲ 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 ਮਿੱਠਿਆ, ਚੱਲ ਚੱਲ ਝੋਟਿਆ, ਚੱਲ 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 ਚੱਲ। ਮਿੱਤਰੋ ਆਵਾਜ਼ ਤਾਂ ਬੜੀ ਬੜੀ ਜ਼ਬਰਦਸਤ ਆ, ਕਹਿੰਦੇ ਬਾਹਲੀ ਘੈਂਟ ਆਵਾਜ਼ ਮਿੱਤਰੋ, ਅਤੇ ਸਪੀਡ ਵੀ ਵਾਹਵਾ ਫੜ ਲਈ ਬਈ ਓਏ। ਚੱਲ ਚੱਲ ਝੋਟਿਆ, ਦਬਣਾ ਨਹੀਂ ਹੁਣ, ਨਹੀਂ ਦਬਣਾ
ਚੱਲ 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 ਪੂਰੇ ਟਾਪ ਗੇਅਰ 'ਚ ਭੱਜਿਆ ਜਾਂਦਾ ਮਿੱਤਰੋ। ਓਏ ਹੋਏ 40 ਦੀ ਸਪੀਡ ਮਿੱਤਰੋ, ਹੁਣ ਤੱਕ ਦਾ ਬੈਸਟ ਮਤਲਬ ਹੋਲੈਂਡ ਤੋਂ ਬਾਅਦ ਇਹ। ਓ ਬਾਈ ਓਏ, ਚੱਲ ਬਾਈ ਚੱਲ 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 ਚੌਥੇ 'ਚ ਹੀ ਗਿਆ, ਗੇਅਰ ਘਟਾਉਣ ਵਧਾਉਣ ਦੀ ਲੋੜ ਹੀ ਨਹੀਂ ਪਈ। ਓ ਬਾਈ ਬਾਈ ਫਿਰ ਆਇਆ ਬਈ, ਆਹ ਤਾਂ ਮਿੱਤਰੋ ਝੋਟਾ ਹੀ ਆ ਯਾਰ ਮਿੱਤਰੋ। ਹੋਲੈਂਡ ਵੀ ਕਹਿੰਦੇ ਭੱਜਦਾ ਹੀ ਜਾਂਦਾ, ਮੇਰੇ ਹਿਸਾਬ ਨਾਲ ਇਹ ਦੂਜੇ ਦਾ ਵੀ ਰਿਕਾਰਡ ਤੋੜੂਗਾ ਮਿੱਤਰੋ। ਉੱਡਿਆ ਹੀ ਜਾਂਦਾ ਉੱਡਿਆ ਹੀ ਜਾਂਦਾ, ਕਹਿੰਦੇ ਚੋਬਰ ਮਾੜੀ ਮੋਟੀ ਗੱਲ ਨਹੀਂ। ਚੱਲ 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 ਚੱਲ, ਪਰ ਕਹਿੰਦੇ ਉਹ ਕਿਹੜਾ ਟਰੈਕਟਰ ਹੁਣੇ ਗਿਆ, V8 ਨਾਲੋਂ ਤਾਂ ਘੱਟ ਹੈ ਬਈ ਸਪੀਡ ਇਹਦੀ, 38 ਦੀ ਰਹਿ ਗਈ ਓਏ, 36 33। ਨਾ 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 ਨਾ, ਮਿੱਠਿਆ ਦਾਵਣਾ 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 ਦਾਵਣਾ, ਗੇਅਰ ਨਹੀਂ ਛੋਟਾ ਕਰਨਾ ਆਪਾਂ। ਚੱਲ ਚੱਲ ਮਾਰ ਜ਼ੋਰ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਹੋਰ ਜ਼ੋਰ, ਬਸ ਬਸ ਬਸ, ਲੈ ਲਿਆ ਕੰਮ ਲੈ ਲਿਆ ਕੰਮ, ਦੱਸ ਤੇ ਰਹਿ ਗਿਆ ਬਾਈ ਯਾਰ। ਉਹ ਨਹੀਂ ਤੋੜਦਾ ਪਿਆ ਸੀ ਬਾਈ, ਉਹਨੇ ਤਾਂ ਸਿਰਾ ਮਤਲਬ ਉਹਨੇ ਦਾ ਸਮਝ ਲਓ ਕਿ ਜੇ ਟਾਈਮ ਵੇਖਿਆ ਜਾਵੇ ਨਾ ਤਾਂ ਟਾਈਮ 'ਚ ਵੀ ਉਹ ਇਹਦੇ ਨਾਲੋਂ ਕਿਤੇ ਪਹਿਲੇ ਕਰ ਗਿਆ ਸੀ ਬਾਈ। ਲਓ ਵੀ ਮਿੱਤਰੋ ਹੁਣ ਲੈ ਕੇ ਆਉਂਦੇ ਆਪਾਂ 855 ਵਿਚਾਰਾ, ਪੁਰਾਣਾ ਜਿਹਾ ਲੱਗਦਾ ਹੈ ਨਾ, ਦੇਖੋ ਐਂ ਛਤਰੀ ਛੁਤਰੀ ਜੀ ਲਾਈ ਪਈ ਹੈ ਇੱਥੇ। ਲੈ ਬਾਈ ਚੱਲ ਝੋਟਿਆ ਦੇਖਦਾ ਆ ਕੀ ਬਣਦਾ ਮਿੱਤਰੋ, ਐਂ ਦੱਬ ਕੇ ਜੇ ਚੱਲਦਾ ਪਿਆ, ਥੋੜ੍ਹਾ ਗੇਅਰ ਛੋਟਾ ਕਰਕੇ ਆਏ ਹਾਏ। ਹੁਣ ਬਣੀ ਆਵਾਜ਼, ਹੁਣ ਬਣੀ ਆਵਾਜ਼, ਇਹ ਲਾਦਾ ਚੌਥਾ ਗੇਅਰ ਅਤੇ ਬਾਈ ਤੋਰਲਾ ਬਾਈ। ਨਹੀਂ ਮਿੱਤਰੋ ਇਹਦਾ ਇਹਦਾ ਔਖਾ ਲੱਗਦਾ ਐਂ ਮੋਡੀਫਿਕੇਸ਼ਨ ਤੋਂ ਬਿਨਾਂ ਬਾਈ, ਇੱਥੇ ਫਿਰ ਦੂਜੇ ਟਰੈਕਟਰਾਂ ਦਾ ਮੁਕਾਬਲਾ ਥੋੜ੍ਹਾ ਹੋ ਜੂਗਾ ਯਾਰ। ਹਾਏ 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 ਹਾਏ, ਚੱਲ ਚੱਲ ਚੱਲ, ਨਾ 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 ਡੈਣਾ ਫੁਰਨ, ਨਾ ਨਾ ਇੱਦਾਂ ਨਾ ਕਰ ਮਿੱਟ ਕੇ, ਤੇਰੇ 'ਤੇ ਟਰਪ ਟਰਪ ਨੂੰ ਲਾ ਕੇ ਲਿਆਉਣੀ ਸੀਗੀ। ਕੀ ਗੱਲ ਹੋ ਗਈ ਭਾਊ, ਤੁਰਦਾ ਕਿਉਂ ਨਹੀਂ? ਚੱਲ ਚੱਲ ਚੱਲ, ਐਡੀ ਵੀ ਨਹੀਂ ਕੋਈ ਗੱਲ, ਟਰਾਲੀ ਦਾ ਤੇਰੇ ਲਾਊਗਾ, ਗੱਲ ਸਪੀਡ ਦੀ ਹੈ। V8 ਇੰਜਨ ਵਾਲਾ ਹੋ ਗਿਆ, ਉਹ 36 30 ਹੋ ਗਿਆ, ਆਹ ਤਾਂ ਬੰਦ ਰੇਸ 'ਤੇ ਤੁਰਿਆ ਆਉਂਦਾ ਤੀਜੇ ਗੇਅਰ 'ਚ ਮਿੱਤਰੋ। ਹਾਏ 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 ਹਾਏ, ਚੱਲ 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 ਚੱਲ, ਆਹ ਬਹਿ ਗਏ ਆਪਾਂ ਤਾਂ ਕੋਈ ਹੱਥ ਵਾਲੀ ਰੇਸ ਆਏ ਘੱਟੀ, ਹੁਣ ਤਾਂ ਤੇਰੇ 'ਤੇ ਡੋਰ ਹੈ। ਚੱਲ ਮਿੱਤਰਾ ਚੱਲ, ਇਦੂ ਬਾਅਦ ਮਿੱਤਰੋ ਸਿਰਫ 2 ਟਰੈਕਟਰ ਰਹਿ ਗਏ, ਇੱਕ 69 11 69 11, ਮੈਨੂੰ ਲੱਗਦਾ ਕਿ ਸਿਰਾ ਕਰਾਊ। ਲਓ ਵੀ ਮਿੱਤਰੋ ਇਹਨੇ ਵੀ ਦੂਜਿਆਂ ਦੇ ਵਾਂਗੂ ਪਰਫੋਰਮੈਂਸ ਕੀਤੀ ਹੈ ਅਤੇ ਠੀਕ ਸੀ, ਚਲੋ ਲੈ ਗਿਆ ਟਰਾਲੀ ਤਾਂ ਔਖਾ ਸੌਖਾ। 15 ਦੀ ਸਪੀਡ ਰਹੀ ਇਹਦੀ ਨੋਰਮਲ, ਅਤੇ ਹੁਣ ਆਪਾਂ ਦੇਖਦੇ ਹਾਂ ਕੋਈ ਆਪਣੇ ਕੋਲ 2 ਟਰੈਕਟਰ ਰਹਿ ਗਏ ਜਿਹੜੇ, ਇਹਨਾਂ ਦਾ ਵੇਖਦੇ ਹਾਂ ਜ਼ੋਰ। ਓਏ ਹੋਏ ਹੋਏ ਹੋਏ, ਖੜਕਾੜ ਹੀ ਬਲਾ ਪਾਉਂਦਾ ਮਿੱਤਰੋ ਇਹਦਾ, ਇਹ ਵੀ ਆਵਾਜ਼ ਨਹੀਂ ਮੇਰੀ ਸੁਣ ਦਿੰਦਾ, ਇਹ ਨਹੀਂ ਮੇਰੀ ਆਵਾਜ਼ ਸੁਣ ਦਿੰਦਾ, ਧੂੰਆਂ ਵੀ ਬਲਾ ਮਾਰਦਾ, ਤੇਲ ਬਾਹਲਾ ਖੋਲੀ ਫਿਰਦਾ ਲੱਗਦਾ ਬਾਈ। ਓਏ ਓਏ, ਇਹ ਕੀ ਲੱਛਣ ਜਿਹੇ ਕੀ ਕਰਦਾ ਇਹ ਬਾਈ, ਇਹਦੇ ਮੂਹਰਲੇ ਟਾਇਰਾਂ 'ਚ ਬ੍ਰੇਕ ਲੱਗੇ ਆ। ਲਓ ਵੀ ਜਾਂਦਾ, ਇਹ ਵੀ ਬੁੱਕਦਾ, ਤਾਂ ਦੇਖਦੇ ਆ ਤਾਂ ਜਾ ਕੇ ਬੁੱਕਦਾ ਕਿ ਨਹੀਂ, ਇੱਥੇ ਤਾਂ ਬੁੱਕਦਾ ਪਿਆ ਫੁੱਲ ਬਾਈ, ਭੱਜ ਲਿਆ ਭੱਜ ਲਿਆ ਭੱਜ ਲਿਆ, ਚੰਗਾ ਤੇਲ ਤੂਲ ਖੋਲੇ ਦਾ ਫਾਇਦਾ ਹੋਊਗਾ ਕਿ ਨਹੀਂ ਕੋਈ। ਓਏ ਹੋਏ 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 ਬਾਈ, ਓਏ ਬਾਈ, ਉਹ ਬਾਈ ਇੱਦਾਂ ਇੰਨਾ ਧੱਕਾ ਇੰਨਾ ਧੱਕਾ ਬਾਈ, ਇਹ ਤਾਂ ਜਮ ਬਾਈ ਇੱਥੇ ਆ ਕੇ ਜਮਾ ਹੀ ਮਰ ਗਿਆ ਬਾਈ। ਓਏ 3 ਦੀ 6 ਦੀ ਸਪੀਡ ਬਾਈ, ਇੱਦਾਂ ਇੱਦਾਂ ਨਾ ਕਰੋ ਬਾਈ ਜੀ, ਦੂਜਾ ਗੇਅਰ ਦੂਜਾ ਗੇਅਰ ਦੂਜਾ ਗੇਅਰ ਦੂਜੇ ਗੇਅਰ 'ਚ ਫੜ ਲਏ ਚੱਕਰ ਦੁਆਰਾ, ਫੜ ਲਏ ਫੜ ਲਏ ਫੜ ਲਏ ਫੜ ਲਏ ਫੜ ਲਏ, ਚੱਲ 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 ਚੱਲ, ਤੀਜਾ ਲਾਦਾ ਤੀਜੇ 'ਚ ਮਿੱਤਰੋ, ਤੁਰਿਆ ਤਾਂ ਜਾਂਦਾ ਪਰ ਮੈਂ ਕਹਿੰਦਾ ਵੱਧਦਾ ਨਹੀਂ, ਤੀਜੇ 'ਚ ਡਰੋਪ ਹੈ ਜੇ ਬਾਹਲੀ ਹੋ ਗਈ। ਹਾਏ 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 ਹਾਏ, ਇਹਦਾ ਬੰਦ ਬੰਦ ਹੋਣ 'ਤੇ ਆ ਗਿਆ। ਲਓ ਵੀ ਮਿੱਤਰੋ ਵਾਰੀ ਆ 69 11 ਦੀ, 69 11, ਆਏ ਹਾਏ, ਮਤਲਬ 5 ਦੇ 5 ਗੇਅਰ ਵੇਖਦੇ ਆ। ਅਰੇ ਹਾਏ ਸਿਰਾ, ਆਵਾਜ਼ ਤਾਂ ਇਹਦੀ ਬਾਹਲੀ ਘੈਂਟ ਆ। ਲਓ ਵੀ ਮਿੱਤਰੋ ਇਹਨੂੰ ਵੀ ਫਿਰ 69 11 ਕਹਿੰਦੇ ਆ, ਮਾੜੀ ਮੋਟੀ ਗੱਲ ਨਹੀਂ। ਚੱਲ ਚੱਲ ਚੱਲ, ਜਾਏਗਾ ਉੱਡਿਆ, ਚੱਲ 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 ਚੱਲ, ਐਵੇਂ ਨਹੀਂ ਐਵੇਂ ਨਹੀਂ ਐਵੇਂ ਨਹੀਂ ਐਵੇਂ ਨਹੀਂ, 69 11 69 11 ਹੋਈ ਪਈ, ਮਾਰਨੀ ਹੈ ਥਾਪੀ, ਅੱਜ ਤਾਂ 69 11 ਨਾ ਮਾਰਨੀ ਹੈ ਥਾਪੀ। ਚੱਲ ਚੱਲ ਚੱਲ, ਮਿੱਤਰੋ ਇੱਥੇ ਜੇ ਆ ਕੇ ਮਰ ਗਿਆ, ਇੱਥੇ ਜੇ ਆ ਕੇ ਮਰ ਗਿਆ, ਪਤਾ ਨਹੀਂ ਕਿਉਂ ਬਈ ਇੱਥੇ ਇੱਥੇ ਅੱਜ ਕੀ ਆ ਯਾਰ, ਪਿੱਛੋਂ ਬਾਹਲੀ ਤਿੱਖੀ ਢਲਾਣ ਆ ਪਰ ਪਿੱਛੋਂ ਪਿਕਅਪ ਹੁੰਦਾ, ਇੱਥੇ ਆ ਕੇ ਪਿਕਅਪ ਖਤਮ ਹੋ ਜਾਂਦਾ ਸਾਰਾ ਯਾਰ, ਵੀ ਮਤਲਬ ਪਿੱਛੋਂ ਭੱਜ ਕੇ ਬੰਦਾ ਆਉਂਦਾ ਨਾ, ਉਹ ਇੱਥੇ ਇੱਥੇ ਆਉਂਦਾ ਸਾਹ ਚੜ ਜਾਂਦਾ ਟਰੈਕਟਰ, ਐਂ ਕਰਨ ਲੱਗ ਜਾਂਦਾ। ਲਓ ਮਿੱਤਰੋ ਇਹ ਸੀ ਲਾਸਟ ਟਰੈਕਟਰ ਆਪਣਾ, ਠੀਕ ਹੈ, ਅਤੇ ਇੱਧਰ ਇਹ ਤਾਂ ਤੁਹਾਨੂੰ 2 ਟਰੈਕਟਰ ਸਪੈਸ਼ਲੀ ਦਿਖਾਉਂਦੇ ਆ, ਇੱਕ ਤਾਂ ਮਿੱਤਰਾਂ ਦਾ ਤੁਸੀਂ ਦੇਖਿਆ ਹੀ ਆ ਵੀ ਉਹਦੀ ਤਾਂ ਬਾਈ ਪਾਵਰ ਹੀ ਅਲਿਮਟਡ ਆ ਪਿਛਲੀ ਵੀਡੀਓ 'ਚ,
ਹੁਣ ਇੱਕ ਦੋ ਟਰੈਕਟਰ ਲੈ ਕੇ ਹੁੰਦੇ ਆ, ਦੇਖਦੇ ਆ ਉਹ ਚੱਲਦੇ ਆ ਕਿ ਨਹੀਂ। ਮਿੱਤਰੋ ਆਹ ਜਿਹੜਾ ਟਰੈਕਟਰ ਹੈ ਨਾ, ਇਹਦੀ ਵੈਸੇ ਵੀ ਸਪੀਡ ਪਤਾ ਕਿੰਨੀ ਆ ਰੋਡ 'ਤੇ? 150। 150 ਸਪੀਡ ਹੈ ਅਤੇ ਇਹਦਾ ਬਸ ਐਂ ਦਿਖਾਉਣ ਹੀ ਆਏ ਹੈ ਕਿ ਏਡੇ ਏਡੇ ਤਕੜੇ ਟਰੈਕਟਰ ਵੀ ਹੈਗੇ ਆ। ਅਤੇ ਇਹਦੇ 'ਚ ਹਾਈ ਲੋ ਗੇਅਰ ਹੈ ਨਹੀਂ, ਇਹਦੇ 'ਚ ਬਾਈ ਹੈਗੇ ਆ 15 ਤੱਕ ਸਿੱਧੇ ਹੀ ਗੇਅਰ, ਸਿੱਧਾ ਹੀ 15 ਗੇਅਰ ਆ। ਅਤੇ ਬਾਈ ਇਹ ਦੇਖਦੇ ਹਾਂ ਕੀ ਬਣਦਾ, ਇਹਨੂੰ ਆਪਾਂ 10ਵੇਂ ਗੇਅਰ 'ਚ ਛੱਡਦੇ ਹਾਂ, ਠੀਕ ਹੈ? ਅਤੇ ਉਦੋਂ ਬਾਅਦ ਵਾਲੇ 5 ਆਪਾਂ ਰਾਹ 'ਚ ਪਾ ਦਾਂਗੇ। ਚੱਲ ਝੋਟਿਆ ਚੱਲ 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 13ਵਾਂ ਜੜਤਾ, 15ਵਾਂ ਵੀ, 15ਵਾਂ ਵੀ ਪਾਤਾ ਮਿੱਤਰੋ। ਟਰਾਲੀ ਦੀ ਤਾਂ ਭਮੀਰੀ ਬਣਾਉਣੀ ਇਹਨੇ ਬਾਈ, ਟਾਇਰ ਹੀ ਬਾਹਲੇ ਚੌੜੇ ਆ, BKT ਦੇ ਟਾਇਰ ਆ। ਚੱਲ ਅਜੇ ਤਾਂ ਮਿੱਤਰੋ ਸਪੀਡ ਜੇ ਇਹਨੇ ਥੱਲੋਂ ਫੜੀ ਹੁੰਦੀ ਨਾ ਥੋੜ੍ਹੀ ਜਿਹੀ ਹੋਰ, ਅਤੇ ਇਹਨੇ ਮੈਂ ਕਹਿੰਦਾ ਜਮਾਂ ਹੀ ਨਹੀਂ RPM ਤੋੜਨੇ ਸੀ। ਇਹ ਜਾਂਦਾ ਪਿਆ ਵਾ ਹੁਣ 55-56 'ਤੇ, ਦੇਖੋ ਬਾਈ ਯਾਰ ਕਿਆ ਟਰੈਕਟਰ ਆ। ਅਤੇ ਜੇ ਇਹਦੇ ਨਾਲ ਹੋਲੈਂਡ ਨੂੰ ਹਰਾਉਣਾ ਹੋਵੇ ਉਹ ਵੀ ਹਰਾਇਆ ਜਾਊਗਾ, ਬਸ ਗੇਅਰਾਂ ਦੇ ਹਿਸਾਬ ਕਿਤਾਬ ਥੋੜ੍ਹੇ ਸੈੱਟ ਕਰਕੇ ਪਾਉਣੇ ਪੈਂਦੇ ਆ। ਅਤੇ ਇੱਕ ਟਰੈਕਟਰ ਹੋਰ ਆ, ਉਹ ਮਾੜਾ ਮੈਨੂੰ ਦੇਖ ਲੈਣ ਦਿਓ ਕਿੱਥੇ ਪਿਆ ਵਾ, ਉਹ ਵੀ ਲਿਆਉਂਦਾ ਅਤੇ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਤਾਂ ਮਿੱਤਰੋ ਆਹ ਜਿਹੜੇ ਟਰੈਕਟਰ ਦਾ ਤੁਹਾਨੂੰ ਸ਼ੋਅ ਮੈਂ ਦਿਖਾਉਣਾ ਨਾ, ਇਹ 'ਚ ਤਾਂ ਬਾਈ ਗੈਸਾਂ ਗੂਸਾਂ ਪਤਾ ਹੀ ਨਹੀਂ ਮਿੱਤਰੋ ਕੀ ਕੀ ਲੱਗਾ ਵਾ। ਅਤੇ ਇਹਦਾ ਤੇਲ ਵੇਖੋ ਮਿੱਤਰੋ, ਮਾੜਾ ਜਿਹਾ RPM ਵੀ ਦੇਖਿਓ ਇਹਦੇ, RPM ਵੀ ਇਹਦੇ 5000 ਦੇ ਨੇੜਾ। ਅਤੇ ਬਾਈ ਹੁਣ ਜਦੋਂ ਛੱਡੂਗਾ ਨਾ ਰੇਸ, ਆਹ ਦੇਖੋ ਕਿਉਂ ਲਾਉਂਦਾ ਨਾ ਲਾਂਬੂ, ਇਹ ਸਲੈਪ ਵੀ ਬਹੁਤ ਮਾਰਦਾ ਵਾ, ਠੀਕ ਹੈ? ਇਹਦੀ ਸਪੀਡ 40 ਦੀ ਕੋਈ ਆ, ਇਹਦੀ ਮਤਲਬ ਗੇ ਨਾ ਸਪੀਡ ਘੱਟ ਆ, ਪਰ ਦੇਖਦੇ ਆ ਕਿ ਚੱਕਰ ਚੁੱਕਰ ਕਿੰਨੇ ਕੁ ਦੌੜਦਾ। ਚੱਲ ਇੱਥੋਂ ਹੀ ਮੋੜ ਲੈਂਦੇ, ਇੱਥੋਂ ਹੀ ਜਾਣ ਦੇ, ਫੁੱਲ ਸਪੀਡ 0 ਡਰੋਪ ਹੈ ਜਾਂ RPM ਦੀ, ਤਾਂ ਜਾ ਕੇ ਦੇਖਦੇ ਕਿੰਨੇ ਕੁ ਦੌੜਦਾ ਬਾਈ। ਯਾਰ ਰੇਸ ਹੀ ਬਾਹਲੀ ਹੈ ਯਾਰ ਪੱਟੂ ਦੀ ਬਾਈ, 4000 RPM ਕਵੇਂ ਲਾਂਬੂ ਲਾਉਂਦਾ, ਵਿੱਚ ਵੱਡੀਆਂ ਵੱਡੀਆਂ ਟਰਬੋਆਂ ਲੱਗੀਆਂ ਇਹਦੇ, ਉੱਤੋਂ ਗੈਸ ਗੂਸ ਛੱਡੀ ਵੀ ਹੈ, ਟਾਇਰ ਵੀ ਨਹੀਂ ਗੁੱਡੀਆਂ ਵਾਲੇ ਇਹਦੇ ਤਾਂ ਯਾਰ ਬਾਈ। ਇਹ 40 ਤੋਂ 33 ਤੇ ਆ ਗਿਆ, ਇਹਨੇ ਤੋੜਿਆ 20% 20% RPM ਤੋੜ ਤੇ ਗੈਸ ਵਾਲੇ ਟਰੈਕਟਰ ਨੇ ਵੀ, ਪਰ ਬਾਈ ਪੂਰੇ ਕਰ ਗਿਆ ਇਹ 20 ਤੋਂ 10 ਤੇ ਆ ਗਿਆ, ਹੋਰ ਘੱਟਦਾ ਜਾਂਦਾ ਵਾ। ਚੱਲ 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 ਲਾਂਬੂ ਲਾਉਣ ਆ ਚੱਲ। ਸੋ ਮਿੱਤਰੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ, ਅਗਲੀ ਵੀਡੀਓ 'ਚ ਮਿਲਦੇ ਹਾਂ ਜਲਦੀ, ਅਤੇ ਇੱਦੂ ਵੀ ਘੈਂਟ ਘੈਂਟ ਲੈ ਕੇ ਆਵਾਂਗੇ ਆਪਾਂ, ਅਤੇ ਖੇਤੀਬਾੜੀ ਵਾਲੀਆਂ ਗੇਮ ਪਲੇ ਲੈ ਕੇ ਆਵਾਂਗੇ, ਅਤੇ ਹੋਰ GTA ਦੀਆਂ ਵੀਡੀਓ 'ਚ। ਆਹ ਵੀਡੀਓ ਇੱਕ ਜਸਟ ਫਨ ਲਈ ਬਣਾਈ ਸੀ, ਅਤੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਸਬਸਕ੍ਰਾਈਬ ਕਰ ਦਿਓ, ਜੇ ਇੱਦਾਂ ਦੀਆਂ ਵੀਡੀਓ ਵੇਖਣੀਆਂ ਫਿਰ ਉਹ ਵੀ ਦਾ ਦਿਓ, ਠੀਕ ਹੈ? ਅਤੇ ਆਪਦਾ ਫੇਵਰੇਟ ਰਾਈਟਰ ਕਮੈਂਟ 'ਚ ਜ਼ਰੂਰ ਲੈ ਦਿਓ। ਬਾਏ ਬਾਏ, ਮਿਲਦੇ ਹਾਂ ਮਿੱਤਰੋ ਕੱਲ ਨੂੰ ਨਹੀਂ, ਫਿਰ ਕਿਸੇ ਦਿਨ। ਬਾਏ ਬਾਏ। ਮੁੰਡੇ ਸਿਰ ਨੀ ਝੁਕਾਉਂਦੇ, ਮਾਰਨਾ ਮਨਜ਼ੂਰੇ ਆ, ਬੰਦਾ ਮਾਰਨੇ ਦਾ ਕੰਮ ਸਾਡਾ ਦਸਤੂਰ ਆ, ਗੱਲ ਕਰਦਾ ਆ ਪੂਰੀ ਜਿਹੜੀ ਕਹਿ ਦਵਾਂ ਪਹਿਲੀ, ਕੰਮ ਹੌਲੀ ਹੌਲੀ ਕਰਾਂ ਕਰਦਾ ਨਾ ਅਣਕਹਿਲੀ, ਮੁੰਡਾ ਪੱਟਿਆ ਰੱਖਾਂ ਨੇ ਤੇਰੀ ਨੋਜ਼ ਪੈਨ ਦਾ, ਤੇਰਾ ਝੂਟੇ ਖਾਂਦਾ ਲੱਕ ਮੇਰਾ ਸੀਨਾ ਬੈਨ ਦਾ, ਹੁਣ ਦੇ ਦੇ ਤੂੰ ਜਵਾਬ ਬਹੁਤਾ ਨਹੀਂ ਮੈਂ ਬੋਲਦਾ, ਨਹੀਂ ਮੈਂ ਪੇਂਡੂ ਜਿਹਾ ਮੁੰਡਾ ਕੋਲੇ ਮੋਗੇ ਗੋਲਦਾ।